सभी साथियों को जय गुरुदेव, तन गुरुदेव, जय भीम, जय भारत। साथियों, दोस्तों, आज का जो वीडियो है हमारा, वो भाई रंजीत सिंह जी टडरियाँ वाले जी का वीडियो है। अभी कुछ दिन पहले एक जो वीडियो है वो बहुत ही वायरल हुई थी, जो मट्टू शेरा वाले भाई साहब के जो बहुत सी कविताएं और जो गुरु ग्रंथ साहिब जी और जो गुरुओं के बारे में बहुत ही उनकी कलम ने बढ़ाई की है, वो बहुत ही कविताएं और बहुत से जो सॉन्ग हैं वो सतगुरुओं के पक्ष में लिखता है, उनकी वडियाई के लिए लिखते हैं। और उनकी पीछे एक वीडियो बहुत ही वायरल हुई, जिसमें उन्होंने एक बात बोल दी थी कि चमत्कार वाली बात नहीं होती, बात तो मेहनत की होती है। और उसके बारे में बहुत से लोग निकल कर सामने आए जिन्होंने इस चीज़ का विरोध किया, और उसी विषय में आज ये वीडियो है जो आपको समझने में बहुत ही आसानी होगी, क्योंकि हम आपके लिए ऐसी ऐसी वीडियो लेकर आते हैं कि जिसे सुनने के बाद आप उस चीज़ को अच्छे से समझ सकें और सही और गलत का फ़ैसला कर सकें अपनी सोच द्वारा। और अब सबसे पहले हम आपको ले चलते हैं वीडियो की तरफ, भाई रंजीत सिंह जी की वीडियो जो उनके MEP चैनल पर अपलोड की गई थी। आप सुनिए सबसे पहले ये वीडियो और हम मिलते हैं आपको वीडियो के एंड में। अकल एक मैं वेखदा सी, वो मुंडा मट शेरों वाला कवितावां लिखता, साढ़े कोल भी कई बार आउंदा जांदा, सिक्खी नाल बहुत प्यार करता, मुंडा मुसलमाना दा है पर सिक्खी नाल उहदा प्यार है। बहुत सारिया तारीफां गुरु साहब दियां भी करता है, कई बार गुरु साहब बारे बहुत सोहणियां कवितावां लिखता है, गुरु नानक बारे भी लिखियां, सरहंद बारे लिखियां, छोटे साहबजादियां बारे लिखियां, गुरु गोबिंद सिंह की वडियाई भी उहदी कलम ने बहुत की, बहुत सोहणे गाने गीत लिखता। वह मेरे को भी कई बार आन जाण, मैं जानना परसनली गुरु साहब के कदे भी वह बंदा उल्ट नहीं विरुद्ध नहीं लिखता, पर पिछे जो उन्हें कि लिख दिता भी चमत्कार वाली गल नहीं होंगी, गल तो बंदे की मेहनत की होंगी है। मैनू तुसीं एक गल दस्सिओ वीरो, एक तुहानूं मैं सवाल पुछदा, तेरा बापू बहुत मेहनत करदा सी, 30,000 रुपया कमाउंदा सी, हर रोज 1,000 रुपया ना हड भन के कमाउंदा सी, तूं बाद विच सिफत लग्गिआ करन, तूं पता की कहना है, मेरा जिहड़ा बापू है ना, बापू सी ना जी, जदों सौंदा सी सवेर नूं उहदे सराहणे थल्ले 1,000 रुपया पिआ हुंदा सी, उहनूं कुछ करन दी लोड़ ही नहीं सी, पर बापू मेहनत करता घालना घालदा फिर 1,000 रुपया कमाउंदा। तू कहना जदों बापू सौंदा सी उहदी सराहणे थल्ले 1,000 रुपया पिया हुंदा सी, बापू की सिफत करदे आ कि निरादर करदे आ, तू ये कह के भी बापू काम नहीं सी करता आप ही आ जांदा सी 1,000 रुपया, सिफत होई कि निरादर होया? तुसीं कहोगे मर गए मेहनत करदे, जे हुण तुसीं कहो सिफत पता प्यो दी कि करनी पऊ, ਬਈ ਬੜਾ ਹੱਡ ਭੰਨਵੀਂ ਮਿਹਨਤ ਕਰਕੇ ਉਹ ਮਸਾਂ ਇਹਨੇ ਘਰ ਪਾਇਆ ਸੀ, ਉਹ ਆਹ ਜਿਹੜੇ ਦੋ ਖਣ ਪਾਏ ਸੀ ਨਾ ਇਹਨੇ ਮਸਾਂ ਪਾਏ, ਇੰਨੀ ਮਿਹਨਤ ਕਰੀ ਸਾਡੇ ਬਾਪੂ ਨੇ, ਇੰਨੀ ਮਿਹਨਤ ਕਰੀ, ਇਹ ਹੈ ਤੇਰੇ ਪਿਓ ਦੀ ਅਸਲ ਸਿਫਤ। ਜੇ ਕਵੇ ਆਪੇ ਹੀ ਬਣ ਗਿਆ ਸੀ, ਸਵੇਰੇ ਸੁਤਰਾਤ ਨੂੰ ਸੁੱਤੇ ਸਵੇਰੇ ਉੱਠ ਵੇਖਿਆ ਘਰ ਬਣਿਆ ਪਿਆ,
ਇਹ ਤੇਰੇ ਪਿਓ ਦੀ ਮਿਹਨਤ ਦੇ ਨਾਲ ਨਾ ਅਸੀਂ ਧੱਕਾ ਕਰਦੇ ਹਾਂ, ਇਹ ਨਰਾਦਰੀ ਹੈ। ਬਾਪੂ ਨੇ ਮਿਹਨਤ ਬਹੁਤ ਕੀਤੀ ਸੀ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸਾਡੀ ਜਾਨ ਨੇ, ਜਾਨ। ਜੇ ਸਾਡਾ ਸਾਨੂੰ ਚੀਰ ਕੇ ਵੇਖਿਆ ਜਾਏ ਨਾ, ਤੇ ਜੇ ਕਿਸੇ ਦੇ ਨਾਲ ਸਭ ਤੋਂ ਪਹਿਲਾਂ ਇਸ਼ਕ ਨਿਕਲੂ ਤੇ ਉਹ ਕਲਗੀਆਂ ਵਾਲੇ ਨਾਲ ਨਿਕਲਣਾ। ਸਾਡੇ ਰੋਮ ਰੋਮ ਚ ਪਿਆਰ ਹੈ ਉਹਨਾਂ ਦਾ, ਪਰ ਹਾਂ ਅਸੀਂ ਉਹਨਾਂ ਦੀ ਮਿਹਨਤ ਨੂੰ ਸਲਾਮ ਕਰਦੇ ਹਾਂ, ਉਹਨਾਂ ਦੀ ਘਾਲਣਾ ਨੂੰ ਪੂਜਦੇ ਹਾਂ। ਉਹਨਾਂ ਦੀ ਇੰਨੀ ਘਾਲਣਾ ਉਹਨਾਂ ਨੇ ਜ਼ਿੰਦਗੀ 'ਚ ਕੀਤੀ। ਕਲਗੀਆਂ ਵਾਲਾ ਆਪਣੇ ਆਪ ਵਿੱਚ ਇੱਕ ਚਮਤਕਾਰ ਸੀ। ਜੇ ਅਸੀਂ ਕਹੀਏ ਗੁਰੂ ਗੋਬਿੰਦ ਸਿੰਘ ਚਮਤਕਾਰ ਕਰਦੇ ਸੀ, ਅਸੀਂ ਇਹ ਨਹੀਂ ਮੰਨਦੇ, ਅਸੀਂ ਮੰਨਦੇ ਹਾਂ ਕਲਗੀਆਂ ਵਾਲਾ ਆਪਣੇ ਆਪ 'ਚ ਇੱਕ ਚਮਤਕਾਰ ਸੀ। ਸਾਡੇ ਪਾਤਸ਼ਾਹ ਦਾ ਜਿਹੜਾ ਪਿਆਰ ਸਾਡੇ ਅੰਦਰ ਹੈ, ਤੁਸੀਂ ਸਾਨੂੰ ਪੁੱਛ ਕੇ ਵੇਖੋ। ਪਰ ਹਾਂ ਅਸੀਂ ਇਹੋ ਜਿਹੀ ਗੱਲ ਨਹੀਂ ਕਰਦੇ ਜਿਹਦੇ ਨਾਲ ਸਾਡੇ ਪਿਓ ਦਾ ਨਰਾਦਰ ਹੋਵੇ, ਮਜ਼ਾਕ ਉੱਡੇ, ਜਿਹਦੇ ਕਰਕੇ ਲੋਕ ਹੱਸਣ। ਅਸੀਂ ਗੁਰੂ ਗੋਬਿੰਦ ਸਿੰਘ ਦੀ ਸਿਫਤ ਕਰਦੇ ਹਾਂ ਰੱਜ ਰੱਜ। ਹੁਣ ਖਾਲਸਾ ਸਾਜਨਾ ਦਿਵਸ ਮਨਾਵਾਂਗੇ, ਸਾਰਾ ਪਰਮੇਸ਼ਰ ਦੁਆਰ ਜਗਮਗ ਜਗਮਗ। ਅਸੀਂ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਤੇ ਖਾਲਸਾ ਦਿਵਸ ਇਕੱਠਾ ਮਨਾਉਂਦੇ ਹਾਂ। 14 ਅਪ੍ਰੈਲ 1469 ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਦਿਹਾੜਾ ਰੀਝ ਨਾਲ ਕਰਦੇ, ਪਰ ਅਸੀਂ ਉਵੇਂ ਨਹੀਂ ਮੰਨਦੇ ਜਿਵੇਂ ਤੁਸੀਂ ਮੰਨਦੇ। ਕਈ ਬੰਦੇ ਫਿਰ ਇੱਦਾਂ ਦੀਆਂ ਗੱਲਾਂ, ਲਓ ਜੀ ਇਹ ਗੁਰੂ ਸਾਹਿਬ ਨੂੰ ਐਵੇਂ ਹੀ ਸਮਝਦੇ, ਐਵੇਂ ਨਹੀਂ ਸਮਝਦੇ। ਅਸੀਂ ਸਮਝਦੇ ਹਾਂ ਉਹਨਾਂ ਨੇ ਘਾਲਣਾ ਘਾਲ ਲਈ। ਕਿੱਡੀ ਵੱਡੀ ਸੋਚ ਸਾਡੇ ਸੱਚੇ ਪਾਤਸ਼ਾਹ ਦੀ, ਤੇ ਇਹਦਾ ਮਤਲਬ ਇਹ ਥੋੜ੍ਹਾ ਵੀ ਅਸੀਂ ਪਿਆਰ ਨਹੀਂ ਕਰਦੇ। ਇਸੇ ਤਰ੍ਹਾਂ ਉਹ ਮੁੰਡੇ ਨੇ ਮੱਟ ਸ਼ੇਰੋਂ ਵਾਲੇ ਵੀਰ ਨੇ ਲਿਖ ਦਿੱਤਾ, ਸਿੰਘ ਨੇ ਉਹਨੇ, ਤੇ ਉਹਦਾ ਰੂਪ ਬਣਾ ਲਿਆ, ਵੇਖੋ ਜੀ ਇਹ ਵਿਰੋਧੀ ਹੈ। ਕੱਲ੍ਹ ਉੱਥੇ ਮੈਂ ਵੇਖਿਆ ਕੰਨ ਫੜ ਕੇ ਮਾਫੀਆਂ ਮੰਗੋ, ਮਾਫੀਆਂ ਮੰਗੋ। ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਦਾ ਮਾਫੀਆਂ ਮੰਗਾਉਣ ਵਾਲਿਆਂ ਨੂੰ। ਸਾਡੇ ਇਤਿਹਾਸ ਵਿੱਚ ਲਿਖਿਆ ਗੁਰੂ ਗੋਬਿੰਦ ਸਿੰਘ ਜੀ ਫੀਮ ਖਾਂਦੇ ਹੁੰਦੇ ਸੀ, ਇਹ ਇਤਿਹਾਸਕਾਰਾਂ ਤੋਂ ਮਾਫੀਆਂ ਕਦੋਂ ਮੰਗਾਉਂਗੇ? ਇਤਿਹਾਸਕਾਰ ਤਾਂ ਹੈ ਹੀ ਨਹੀਂ, ਹੁਣ ਹੈ ਨਹੀਂ, ਪਰ ਉਹ ਜਿਹੜੇ ਗ੍ਰੰਥਾਂ 'ਚ ਲਿਖਿਆ ਉਹਦੇ ਬਾਰੇ ਮੂੰਹ ਤੋਂ ਇੱਕ ਵਾਰ ਐਂ ਬੋਲ ਦਿਉ ਵੀ ਵੇਖੋ ਜੀ ਇਹ ਗੱਲਾਂ ਗਲਤ ਲਿਖੀਆਂ ਨੇ ਗ੍ਰੰਥਾਂ 'ਚ, ਐਂ ਕਹਿ ਦਿਉ, ਚਲੋ ਫਿਰ ਮੰਨਾਂਗੇ ਵੀ ਤੁਹਾਡਾ ਗੁਰੂ ਸਾਹਿਬ ਨਾਲ ਪਿਆਰ ਹੈ। ਆਪਾਂ ਨਾ ਤਾਂ ਗ੍ਰੰਥ ਬੈਨ ਹੋਣੇ ਨੇ, ਨਾ ਅਕਾਲ ਤਖ਼ਤ ਨੇ ਕੋਈ ਐਕਸ਼ਨ ਲੈਣਾ। ਗੁਰੂ ਸਾਹਿਬ ਸੁੱਖਾ ਪੀਂਦੇ ਸੀ, ਗੁਰੂ ਸਾਹਿਬ ਭੰਗ ਪੀਂਦੇ ਸੀ, ਇਹ ਲਿਖਿਆ। ਫੀਮ ਖਾਂਦੇ ਸੀ, ਇਹ ਵੀ ਲਿਖਿਆ। ਤੁਸੀਂ ਸਿਰਫ ਇੰਨਾ ਕੁ ਬੋਲ ਦਿਉ ਵੀ ਇਹ ਯਾਰ ਗ੍ਰੰਥਾਂ 'ਚ ਨਾ ਗੱਲਾਂ ਗਲਤ ਲਿਖੀਆਂ ਨੇ, ਬਸ ਇੰਨਾ ਕਹਿ ਦਿਉ। ਸਾਨੂੰ ਲੱਗੂ ਵੀ ਯਾਰ ਤੁਸੀਂ ਕਿੰਨਾ ਗੁਰੂ ਸਾਹਿਬ ਨਾਲ ਪਿਆਰ ਕਰਦੇ। ਉਹਨਾਂ ਬਾਰੇ ਕੋਈ ਨਹੀਂ ਬੋਲੂ। 365 ਸਰੂਪ ਚਲੇ ਗਏ, ਲੈ ਗਏ ਉੱਥੇ, ਕੋਈ ਨਹੀਂ ਜਾ ਕੇ ਐ ਐਂ ਐਂ ਕੰਨਾਂ ਨੂੰ ਹੱਥ ਲਵਾ ਕੇ ਮਾਫੀ ਮੰਗਾਉਂਦਾ। ਸਾਡੇ ਸਿੱਖਾਂ ਦੇ ਵਿੱਚ ਹੀ 12ਵੇਂ 13ਵੇਂ ਗੁਰੂ ਨੇ, ਚਲੋ ਉਹਨਾਂ ਦੀ ਆਪਣੀ ਮਨੌਤ ਹੈ, ਪਰ ਉਹ ਚੌਰ ਹੁੰਦਾ ਬਾਬਾ ਜੀ 'ਤੇ, ਛਤਰ ਹੁੰਦਾ ਬਾਬਾ ਜੀ 'ਤੇ, ਤਖ਼ਤ ਹੁੰਦਾ ਬਾਬਾ ਜੀ ਦਾ, ਉੱਤੇ ਚੰਦੋਆ ਕਿਹਨਾਂ ਦਾ ਲੱਗਦਾ? ਬਾਬਾ ਜੀ ਦਾ। ਅਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਨਹੀਂ ਕਹਿੰਦੇ, ਕੀ ਕਹਿੰਦੇ ਨੇ? ਗ੍ਰੰਥ ਸਾਹਿਬ। ਅਤੇ ਗੁਰੂ ਕਿਹਨੂੰ ਕਹਿੰਦੇ ਨੇ? ਬਾਬਾ ਜੀ ਨੂੰ। ਉਹਨਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ, ਅਤੇ ਗੁਰੂ ਗ੍ਰੰਥ ਸਾਹਿਬ ਨੂੰ ਕੀ ਕਹਿੰਦੇ ਨੇ? ਗ੍ਰੰਥ ਸਾਹਿਬ। ਚੰਦੋਆ ਗੁਰੂ ਗ੍ਰੰਥ ਸਾਹਿਬ ਇੱਦਾਂ ਹੁੰਦੇ ਨੇ, ਚੰਦੋਆ ਬਾਬਾ ਜੀ 'ਤੇ ਲੱਗਿਆ ਹੁੰਦਾ, ਚੌਰ ਵੀ ਬਾਬਾ ਜੀ 'ਤੇ ਹੁੰਦਾ, ਤਖ਼ਤ ਵੀ ਬਾਬਾ ਜੀ ਦਾ ਹੁੰਦਾ, ਸਤਿਗੁਰੂ ਵੀ ਬਾਬਾ ਜੀ, ਅਤੇ ਗੁਰੂ ਗ੍ਰੰਥ ਸਾਹਿਬ ਇੱਦਾਂ ਸਾਈਡ 'ਤੇ ਰੱਖੇ ਹੁੰਦੇ ਆ, ਉੱਧਰ ਨੂੰ ਕੋਈ ਵੀ ਮੂੰਹ ਨਹੀਂ ਕਰਦਾ। ਸਿੱਖਾਂ 'ਚ ਹੀ ਨੇ, ਨਾਲੇ ਨੇੜੇ ਹੀ ਨੇ, ਪਰ ਕਿਸੇ ਇਕੱਲੇ ਦੁਕੱਲੇ ਬੰਦੇ 'ਤੇ ਜ਼ੋਰ ਚੱਲ ਜਾਂਦਾ ਵੀ ਇਕੱਲਾ ਮਿਲ ਗਿਆ, ਇਕੱਲਾ ਘਰੇ ਰਹਿੰਦਾ ਹੈ, ਇਹ ਹੁਣ ਬੋਲ ਨਹੀਂ ਸਕਦਾ, ਚਲੋ ਜਾਓ ਮਾਫੀਆਂ ਮੰਗਾ ਲਓ।
ਚਲੋ ਕੋਈ ਗੱਲ ਨਹੀਂ, ਚੰਗੀ ਗੱਲ ਹੈ ਜੇ ਤੁਹਾਨੂੰ ਨਹੀਂ ਚੰਗਾ ਲੱਗਿਆ, ਨਾ ਸੁਣੋ ਨਾ ਵੇਖੋ। ਨਾਲੇ ਅਗਲੇ ਨੇ ਪੋਸਟ ਪਾ ਕੇ ਕਹਿਤਾ ਮਾਫ ਕਰ ਦਿਓ, ਫਿਰ ਅਗਲੇ ਨੇ ਵੀਡੀਓ ਬਣਾ ਕੇ ਕਹਿਤਾ ਮਾਫ ਕਰ ਦਿਓ, ਫਿਰ ਤੁਸੀਂ ਕਹਿੰਦੇ ਕੰਨਾਂ ਨਾਲ ਮਾਫੀ, ਹੱਥ ਐ ਨੱਕ ਲਕੀਰਾਂ ਕੱਢ ਫਿਰ ਮੰਨਾਂਗੇ, ਫਿਰ ਤੁਸੀਂ ਕਹਿੰਦੇ ਕੇਸ ਕਰਾਂਗੇ। ਪਤਾ ਵੀ ਇੱਕ ਬੰਦਾ ਹੁਣ ਜੇ ਹੁਣ ਮਾਤੜ ਧਮਾਤੜ ਇੱਥੇ ਗਰੀਬ ਜੇ ਬੰਦੇ ਨੂੰ ਕੁੱਟਣਾ ਹੋਵੇ ਜਣਾ ਖਾਣਾ ਹੀ ਮੁੱਕੀ ਮਾਰਨ ਲੱਗ ਜਾਂਦਾ। ਸਵਾਦ ਤਾਂ ਨਾ ਵੀ ਵੱਡਿਆਂ ਨਾਲ ਵੀ ਅਸੀਂ ਥੋੜ੍ਹਾ ਜਿਹਾ ਉੱਧਰ ਵੀ ਜਾਈਏ, ਉੱਧਰ ਨੂੰ ਤਾਂ ਕੋਈ ਕਹਿੰਦਾ ਨਹੀਂ ਕੁਛ, ਸਾਡਾ ਸੁਭਾਅ ਬਣ ਗਿਆ। ਅਤੇ ਮੈਂ ਵੀਰਾਂ ਨੂੰ ਇਹਨਾਂ ਜਿਹੜੇ ਆਏ ਵੀ ਸੀ ਉੱਥੇ ਮਾਫ਼ੀ ਮੰਗਾਉਣ, ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ, ਭਰਾਵੋ ਆਪਣੇ ਗੁੱਸੇ 'ਤੇ ਕੰਮ ਕਰੋ, ਆਪਣੇ ਸੁਭਾਅ 'ਤੇ ਕੰਮ ਕਰੋ, ਆਪਣੀ ਹੈਬਿਟਸ 'ਤੇ ਕੰਮ ਕਰੋ। ਇਹਦੇ ਨਾਲ ਹੋਣਾ ਨਹੀਂ ਕੁਛ। ਉਹ ਮੱਟ ਸ਼ੇਰੋਂ ਵਾਲੇ ਦੇ ਲੋਕ ਵਿਰੁੱਧ ਸੀ, ਪਰ ਜਦੋਂ ਮਾਫ਼ੀ ਮੰਗਾਈ ਉਹਦੇ ਹੱਕ 'ਚ ਖੜ ਗਏ ਫਿਰ, ਕਿਉਂਕਿ ਤੁਸੀਂ ਤਰ ਉਹ ਜਦੋਂ ਐਂ ਮਾਫ਼ੀ ਮੰਗ ਰਿਹਾ ਤੁਸੀਂ ਐਂ ਖੜ੍ਹੇ ਹੈ, ਫਿਰ ਲੋਕ ਉਹਦੇ ਹੱਕ 'ਚ ਹੋਣਗੇ, ਤੁਹਾਡੇ ਵਿਰੋਧ 'ਚ ਹੋ ਜਾਣਗੇ, ਉਲਟ ਹੋਊਗਾ। ਜਿਹੜੇ ਬੰਦੇ ਨਾਲ ਧੱਕਾ ਕੀਤਾ ਜਾਵੇ ਲੋਕ ਫਿਰ ਕਿਹਦੇ ਨਾਲ ਖੜ੍ਹਦੇ ਹੁੰਦੇ ਨੇ, ਜਿਹਦੇ ਨਾਲ ਧੱਕਾ ਹੋ ਰਿਹਾ ਹੋਵੇ, ਜਿਹਨੂੰ ਕੁੱਟਿਆ ਜਾ ਰਿਹਾ ਹੋਵੇ, ਜਿਹਨੂੰ ਮਾਰਿਆ ਜਾ ਰਿਹਾ ਹੋਵੇ, ਲੋਕ ਉਹਦੇ ਹੱਕ 'ਚ ਖੜ੍ਹਦੇ ਆ। ਤੁਸੀਂ ਧੱਕਾ ਕਰੋਗੇ ਫਿਰ ਲੋਕ ਤੁਹਾਡੇ ਵਿਰੋਧ 'ਚ ਹੋਈ ਜਾਣਗੇ, ਜਿਹਨਾਂ ਜਿਹਨਾਂ ਨਾਲ ਜਾ ਕੇ ਧੱਕਾ ਕਰੋਗੇ ਉਹਨਾਂ ਦੇ ਹੱਕ 'ਚ ਹੋਈ ਜਾਣਗੇ। ਜੇ ਤੁਸੀਂ ਜ਼ਬਰਦਸਤੀ ਕਰੀ ਜਾਓਗੇ, ਆਉਣ ਵਾਲੇ ਸਮੇਂ ਦੇ ਵਿੱਚ ਤਾਂ ਪੱਗਾਂ ਨਹੀਂ ਲੱਭਣੀਆਂ। ਮੂਸੇ ਵਾਲੇ ਨੇ ਗਾਇਆ ਨਹੀਂ ਸੀ, ਮੂਸੇ ਵਾਲਾ ਕਹਿੰਦਾ ਨਹੀਂ ਧਰਮ ਦੇ ਠੇਕੇਦਾਰੋ ਆਉਣ ਵਾਲੇ ਸਮੇਂ ਵਿੱਚ ਲੋਕਾਂ ਦੇ ਸਿਰਾਂ 'ਤੇ ਪੱਗਾਂ ਨਹੀਂ ਲੱਭਣੀਆਂ, ਉਹ ਕਹਿੰਦਾ ਨਹੀਂ ਹੁੰਦਾ ਸੀ। ਉਹਨੇ ਮਾਈ ਭਾਗੋ ਵਾਲਾ ਗੀਤ ਗਾਇਆ, ਅਕਾਲ ਤਖ਼ਤ 'ਤੇ ਅੱਡ ਮਾਫ਼ੀ ਮੰਗਾਈ, ਉਹਦੇ ਤੋਂ ਅਲੱਗ ਮੰਗਵਾਈ, ਕੁਝ ਬੰਦਿਆਂ ਨੇ ਜਾ ਕੇ ਉਹਦੀ ਮਾਂ ਤੋਂ ਵੀ ਜਾ ਕੇ ਮਾਫ਼ੀ ਮੰਗਵਾਈ। ਅਤੇ ਜਦੋਂ ਉਹ ਚਲਿਆ ਗਿਆ ਫਿਰ ਉਹਦੇ ਭੋਗ 'ਤੇ ਜਾ ਕੇ ਮਗਰਮੱਛ ਵਾਲੇ ਅੱਥਰੂ ਵੀ ਵਗਾ ਕੇ ਆਏ, ਫਿਰ ਉਹਦਾ ਕ੍ਰੈਡਿਟ ਵੀ ਲੈਂਦੇ ਹੈ। ਸੋ ਇੱਕ ਗੱਲ ਕਹਿ ਦਿਓ, ਜਦੋਂ ਉਹਨੇ ਪਾ ਦਿੱਤਾ ਬਸ ਖਤਮ ਹੋਈ ਗੱਲ। ਪਰ ਇਹ ਹੈ ਵੀ ਹੁਣ ਗਰੀਬ 'ਤੇ ਜ਼ੋਰ ਚੱਲਦਾ, ਵੱਡਿਆਂ ਨੂੰ ਕੋਈ ਕੁਛ ਕਹਿੰਦਾ ਨਹੀਂ। ਸਾਡੇ ਇਤਿਹਾਸਕਾਰਾਂ ਨੇ ਗੁਰੂ ਸਾਹਿਬ ਦੇ ਉੱਤੇ ਸੱਚੀ ਮੈਂ ਦੱਸ ਨਹੀਂ ਸਕਦਾ, ਕਦੇ ਤੁਸੀਂ ਆਪ ਖੋਲ੍ਹ ਕੇ ਪੜ੍ਹ ਲਓ, 7-7 ਵਿਆਹ ਗੁਰੂ ਸਾਹਿਬ ਦੇ ਲਿਖੇ ਹੋਏ ਆ, ਗੁਰੂ ਹਰਿ ਰਾਏ ਸਾਹਿਬ ਦੇ 7 ਵਿਆਹ ਇਕੱਠੀਆਂ ਭੈਣਾਂ ਨਾਲ, 7 ਵਿਆਹ, ਅਤੇ ਵੱਡੀ ਦੀ ਉਮਰ 13-14 ਸਾਲ ਦੀ ਲਿਖੀ ਹੈ, ਅਤੇ ਛੋਟੀ ਦੀ ਕਿੰਨੀ ਹੋਈ ਹੈ, ਤਾਂ ਮੈਂ 2 ਸਾਲ ਦੀ ਦਾ ਵਿਆਹ ਕਰਤਾ ਸੀ ਗੁਰੂ ਸਾਹਿਬ ਦੇ ਨਾਲ, 7 ਭੈਣਾਂ। ਗੁਰੂ ਸਾਹਿਬ ਇੱਦਾਂ ਦੇ ਥੋੜ੍ਹਾ ਸੀ, ਕਿਤੇ ਲਿਖਿਆ ਉਹਦੇ ਵਾਸਤੇ ਕੋਈ ਨਹੀਂ ਬੋਲੇਗਾ। ਸੋ ਮੈਂ ਇਹਨਾਂ ਨੂੰ ਬੇਨਤੀ, ਮੈਂ ਇਹਨਾਂ ਜਿਹੜੇ ਬੰਦੇ ਗਏ ਵੀ ਉੱਥੇ ਉਹਨਾਂ ਨੂੰ ਵੀ ਮੈਂ ਕਹਿਣਾ ਚਾਹਾਂਗਾ ਵੀ ਯਾਰ, ਕਿਸੇ ਬੰਦੇ ਦੇ ਵਿਚਾਰ ਵੱਖਰੇ ਹੈ, ਤੁਹਾਡੇ ਵਿਚਾਰ ਵੱਖਰੇ ਹੈ, ਤੁਹਾਡੇ ਵਿਚਾਰਾਂ ਦੀ ਰਿਸਪੈਕਟ ਕਰਦੇ ਹਾਂ, ਤੁਸੀਂ ਆਪਣੇ ਥਾਂ 'ਤੇ ਰੱਖੋ, ਕਿਸੇ ਬੰਦੇ ਦੇ ਦੂਜੇ ਵਿਚਾਰ ਵੀ ਹੋ ਸਕਦੇ ਆ। ਨਾਲੇ ਕਰਾਮਾਤਾਂ ਦੇ ਉੱਤੇ ਤਾਂ ਸਵਾਲ ਕਈ ਸਾਲਾਂ ਤੋਂ ਕਈ ਬੰਦੇ ਉਠਾਉਂਦੇ ਹੀ ਆ ਰਹੇ ਹੈ, ਕਿੰਨੀਆਂ ਕਿਤਾਬਾਂ ਲਿਖੀਆਂ ਪਈਆਂ। ਗੁਰੂ ਸਾਹਿਬ ਨੂੰ ਪਿਆਰ ਕਰਨ ਵਾਲੇ ਸਾਰੇ ਹੀ ਹੈ, ਇੱਕ ਬਾਪੂ ਨੂੰ ਮਿਹਨਤੀ ਮੰਨਦਾ, ਇੱਕ ਬਾਪੂ ਨੂੰ ਕਰਾਮਾਤੀ ਮੰਨਦਾ, ਇੱਕ ਕਹਿੰਦਾ ਯਾਰ ਸਾਡਾ ਬਾਪੂ ਐਂ ਮਿਹਨਤ ਬਹੁਤ ਕਰਦਾ, ਪਿਆਰ ਤਾਂ ਦੋਵੇਂ ਹੀ ਕਰਦੇ, ਪੁੱਤ ਤਾਂ ਦੋਵੇਂ ਹੀ ਹੈ, ਕਲਗੀਆਂ ਵਾਲਾ ਤਾਂ ਸਾਡਾ ਵੀ ਓਨਾ ਹੀ ਲੱਗਦਾ ਨਾ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨਾਲ ਤਾਂ ਪਿਆਰ ਅਸੀਂ ਵੀ ਕਰਦੇ ਹਾਂ। ਚਮਤਕਾਰਾਂ 'ਤੇ ਨਾਲੇ ਮੈਨੂੰ ਲੱਗਦਾ ਗੱਲ ਹੋਣੀ ਵੀ ਚਾਹੀਦੀ ਹੈ, ਕਿਉਂਕਿ ਜੇ ਚਮਤਕਾਰਾਂ 'ਤੇ ਅੱਜ ਤੁਸੀਂ ਗੱਲ ਕਰਨੀ ਨਾ ਸ਼ੁਰੂ ਕੀਤੀ ਤਾਂ ਤੁਹਾਡਾ ਕਦੋਂ ਪੰਜਾਬ ਈਸਾਈ ਬਣ ਜਾਣਾ ਤੁਹਾਨੂੰ ਪਤਾ ਹੀ ਨਹੀਂ ਲੱਗਣਾ।
ਉਹ ਸਟੇਜਾਂ 'ਤੇ ਚਮਤਕਾਰ ਕਰ ਕਰਕੇ ਤੁਹਾਡੇ ਭੋਲੇ ਭਾਲੇ ਲੋਕਾਂ ਨੂੰ ਲੈ ਜਾਣਗੇ ਬੱਸ 'ਚ ਕਰਕੇ। ਹਰ ਲਿਖਾਰੀ ਨੂੰ, ਹਰ ਬੁਲਾਰੇ ਨੂੰ, ਹਰ ਬੰਦੇ ਨੂੰ ਚਮਤਕਾਰਾਂ ਵਾਲੇ ਗੱਲ ਕਰਨੀ ਚਾਹੀਦੀ ਹੈ ਤਾਂ ਜੋ ਆਉਣ ਵਾਲੇ ਸਮੇਂ ਵਿੱਚ ਪੰਜਾਬ ਅਸਾਈ ਸਥਾਨ ਨਾ ਬਣ ਜਾਵੇ। ਅਤੇ ਜੇ ਤੁਸੀਂ ਨਾ ਚਮਤਕਾਰਾਂ 'ਤੇ ਗੱਲ ਕਰਨੀ ਹੁਣ ਸ਼ੁਰੂ ਕੀਤੀ, ਆਉਣ ਵਾਲੇ ਸਮੇਂ ਵਿੱਚ ਇਹੀ ਕੁਝ ਹੋਏਗਾ। ਤਾਂ ਕਰਕੇ ਆਪਣੇ ਆਪ 'ਤੇ ਕੰਮ ਕਰੋ ਭਰਾਵੋ, ਅਸੀਂ ਮਾੜਾ ਨਹੀਂ ਸੋਚਦੇ, ਤੁਹਾਡਾ ਵੀ ਭਲਾ ਹੋਵੇ। ਭਲਾ ਹੀ ਮੰਗਦੇ ਹਾਂ, ਅਸੀਂ ਨਹੀਂ ਕਿਸੇ ਦਾ ਬੁਰਾ ਮੰਗਦੇ, ਕਿਸੇ ਨੂੰ ਅਸੀਂ ਧੱਕੇ ਨਾਲ ਨਾ ਦਬਾਉਣ ਜਾਂਦੇ ਹਾਂ। ਤੁਹਾਡੀ ਆਪਣੀ ਸੋਚ ਹੈ, ਕਿਸੇ ਬੰਦੇ ਨੇ ਬਾਪੂ ਨੂੰ ਕਿਵੇਂ ਮੰਨਣਾ, ਕਿਸੇ ਨੇ ਕਿਵੇਂ ਮੰਨਣਾ, ਕਿਸੇ ਨੇ ਸਾਡੇ ਕਲਗੀਆਂ ਵਾਲੇ ਪਾਤਸ਼ਾਹ ਨੂੰ ਹੋਰ ਤਰ੍ਹਾਂ ਮੰਨਣਾ, ਦੂਸਰੇ ਨੇ ਹੋਰ ਤਰ੍ਹਾਂ ਮੰਨਣਾ। ਹਰ ਇੱਕ ਬੰਦੇ ਦੀ ਆਪਣੀ ਆਪਣੀ ਐਨਕ ਹੈ, ਆਪਣਾ ਆਪਣਾ ਨਜ਼ਰੀਆ ਹੈ, ਰਹਿਣ ਦਿਓ। ਹਰ ਬੰਦੇ ਦੀ ਆਪਣੀ ਆਪਣੀ ਇੱਕ ਸੋਚ ਹੈ। ਹਾਂ, ਜੇ ਕੋਈ ਗੁਰੂ ਸਾਹਿਬ ਨੂੰ ਗਾਲਾਂ ਕੱਢਦਾ ਹੋਵੇ, ਗਲਤ ਬੋਲਦਾ ਹੋਵੇ, ਫਿਰ ਸਾਡਾ ਫਰਜ਼ ਬਣਦਾ ਵੀ ਕਹਿ ਪੁੱਛ ਕਹੀਏ ਵੀ ਨਾ ਭਰਾਵਾ ਐਂ ਨਾ ਬੋਲਿਆ ਕਰ। ਜੇ ਕੋਈ ਗੁਰੂ ਸਾਹਿਬ ਬਾਰੇ ਗਲਤ ਗਾਲਾਂ ਲਿਖੇ, ਮਾੜਾ ਬੋਲੇ, ਫਿਰ ਸਾਡਾ ਫਰਜ਼ ਹੈ ਅਸੀਂ ਜਾ ਕੇ ਕਹੀਏ ਭਰਾਵਾ ਆਹ ਕੰਮ ਨਾ ਕਰਿਆ ਕਰ ਯਾਰ, ਆਹ ਠੀਕ ਨਹੀਂ, ਤੂੰ ਐਂ ਨਾ ਕਰ, ਵੀ ਸਾਡਾ ਪਿਆਰ ਹੈ ਗੁਰੂ ਸਾਹਿਬ ਨਾਲ, ਤੂੰ ਗਾਲਾਂ ਕੱਢੀ ਜਾਂਦਾ, ਤੂੰ ਆਹ ਨਾ ਕਰਿਆ ਕਰ ਬਸ। ਪਰ ਜੇ ਆਪਾਂ ਕਹੀਏ ਵੀ ਜੇ ਕੋਈ ਦੂਜੇ ਤਰ੍ਹਾਂ ਸੋਚੇ ਵੀ ਨਾ, ਜੇ ਮੈਂ ਕਹਿੰਦਾ ਵੀ ਪਾਣੀ ਜਦੋਂ ਮਹਾਰਾਜ ਨੇ ਪੈਰ ਪਾਇਆ ਪਾਣੀ ਥੱਲੇ ਚਲਿਆ ਗਿਆ, ਬਾਕੀ ਵੀ ਸਾਰੇ ਐਂ ਮੰਨਣ, ਐ ਨਾ ਫਿਰ ਤੁਸੀਂ ਕਰੋ। ਸਾਡੇ ਪਾਤਸ਼ਾਹ ਦੀਆਂ ਇੰਨੀਆਂ ਇੰਨੀਆਂ ਕੁਰਬਾਨੀਆਂ ਹੈ, ਉਹਨਾਂ ਨੇ ਬੱਚੇ ਸ਼ਹੀਦ ਕਰਾਏ ਹੈ, ਉਹਨਾਂ ਦੀ ਮਾਤਾ ਨੂੰ ਸ਼ਹੀਦ ਕੀਤਾ ਗਿਆ, ਉਹਨਾਂ ਦੇ ਪਿਤਾ ਨੂੰ ਸ਼ਹੀਦ ਕੀਤਾ ਗਿਆ, ਉਹਨਾਂ ਦਾ ਘਰ ਬਾਰ ਸਭ ਕੁਛ। ਪਰ ਸਾਡੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਿੱਡੀ ਦ੍ਰਿੜਤਾ, ਕਿੰਨੇ ਹੌਸਲੇ ਵਾਲੇ, ਕਿੰਨੀ ਚੜ੍ਹਦੀ ਕਲਾ ਵਿੱਚ ਰਹੇ, ਕਿੰਨਾ ਆਪਣੇ ਆਪ ਨੂੰ ਉਹਨਾਂ ਨੇ ਕਾਇਮ ਰੱਖਿਆ। ਸੋ ਤੇਰੇ ਵਰਗਾ ਇਸ ਧਰਤੀ 'ਤੇ ਹੋਰ ਨਾ ਕੋਈ ਆਇਆ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਬੜੀ ਕਮਾਲ ਦੀ ਉਹਨਾਂ ਦੀ ਹਸਤੀ ਹੈ, ਅਸੀਂ ਸਾਰੇ ਉਹਨਾਂ ਦੇ ਬੱਚੇ ਹਾਂ ਅਤੇ ਪੁੱਤ ਬਣ ਕੇ ਰਹੀਏ, ਕਲਗੀ ਵਾਲੇ ਸੱਚੇ ਪਾਤਸ਼ਾਹ ਨਾਲ ਪਿਆਰ ਕਰੀਏ। ਮੈਂ ਪਿੱਛੇ ਜੇ ਸਪੈਸ਼ਲ ਵੀਡੀਓ ਬਣਾਈ ਵੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨਾਲ ਬਹੁਤ ਪਿਆਰ ਕਰਿਆ। ਤੁਹਾਡੇ ਅੰਦਰ ਇੱਕ ਕਲਗੀਆਂ ਵਾਲੇ ਪਾਤਸ਼ਾਹ ਦਾ ਪਿਆਰ ਚਾਹੀਦਾ ਹੈ ਅਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਤੁਹਾਡੇ ਅੰਦਰ ਸਤਿਕਾਰ ਚਾਹੀਦਾ। ਬਹੁਤ ਜ਼ਿਆਦਾ ਸਤਿਕਾਰ ਗੁਰੂ ਗ੍ਰੰਥ ਸਾਹਿਬ ਦਾ ਰੱਖੋ ਅਤੇ ਪਿਆਰ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਨਾਲ ਕਰੋ, ਉਹਨਾਂ ਨਾਲ ਪਿਆਰ। ਤੋ ਸਾਥੀਓ, ਇਹ ਥਾ ਵੀਡੀਓ ਭਾਈ ਰਣਜੀਤ ਸਿੰਘ ਜੀ ਟੱਡਰੀਆਂ ਵਾਲੇ ਜੀ ਕਾ, ਜਿਨ੍ਹੋਂਨੇ ਮੱਟੂ ਸ਼ੇਰਾਂ ਵਾਲੇ ਜੋ ਭਾਈ ਹੈ ਉਹਨੇ ਆਪਣੀ ਬਹੁਤ ਸੀ ਕਵਿਤਾਏ ਔਰ ਬਹੁਤ ਸੀ ਗੁਰੂਓਂ ਕੀ ਵਡਿਆਈ ਆਪਣੇ ਕਲਮ ਕੇ ਦੁਆਰਾ ਲਿਖੀ ਔਰ ਸਿੱਖੀ ਕੇ ਪ੍ਰਚਾਰ ਮੇਂ ਪ੍ਰਸਾਰ ਮੇਂ ਬਹੁਤ ਹੀ ਯੋਗਦਾਨ ਦਿਆ। ਲੇਕਿਨ ਉਨਕੀ ਕਲਮ ਸੇ ਅਗਰ ਕੋਈ ਪੋਸਟ ਲਿਖ ਕਰ ਉਹਨੇ ਡਾਲ ਦੀ ਕਿ ਚਮਤਕਾਰ ਵਾਲੀ ਬਾਤ ਨਹੀਂ ਹੋਤੀ, ਵੋ ਆਪਣੇ ਵੀਡੀਓ ਮੇਂ ਸਮਝ ਹੀ ਲਿਆ ਸਾਥੀਓ ਕਿ ਮਾਨਸਿਕਤਾ ਕਿਸ ਤਰ੍ਹਾਂ ਕੀ ਹੋ ਚੁੱਕੀ ਹੈ। ਲੋਕ ਬਾਤ ਕੋ ਉੱਪਰ ਸੇ ਪਕੜ ਕਰ ਇੱਕ ਨਈ ਨਈ ਕੰਟਰੋਵਰਸੀਜ਼ ਪੈਦਾ ਕਰ ਦੇਤੇ ਹੈ ਕਿ ਜਿਸਮੇ ਉਨਸੇ ਬਾਅਦ ਮੇਂ ਆਪਣੇ ਦੇਖਾ ਕਿ ਸੁਣਾ ਵੀ ਕਿ ਉਨਸੇ ਮਾਫ਼ੀ ਵੀ ਮੰਗਵਾਈ ਗਈ ਔਰ ਮਾਫ਼ੀ ਮੰਗਵਾ ਕੇ ਉਨਕੋ ਛੋਟਾ ਦਿਖਾ ਕਰ ਔਰ ਖੁਦ ਕੋ ਬੜਾ ਦਿਖਾ ਕਰ ਕਿਆ ਸਾਬਿਤ ਹੋ ਗਿਆ ਕਿਉਂਕਿ ਉਸ ਪਰਮ ਪਿਤਾ ਪਰਮੇਸ਼ਵਰ ਕੇ ਆਗੇ ਤੋਂ ਸਭੀ ਸਮਾਨ ਹੈ। ਕਿਉਂਕਿ ਅਗਰ ਸਹੀ ਔਰ ਗਲਤ ਕਾ ਫੈਸਲਾ ਵੀ ਕਰਨਾ ਹੈ ਤੋ ਵੋ ਪਰਮ ਪਿਤਾ ਜੋ ਇੱਕ ਓਮਕਾਰ ਸਤਿਗੁਰੂ ਪ੍ਰਸਾਦ ਪਰਮੇਸ਼ਵਰ ਹੈ ਵੋ ਖੁਦ ਹੀ ਕਰੇਂਗੇ। ਹਮ ਆਪਣੇ ਜੋ ਭੇਦਭਾਵ ਆਪਣੇ ਮਨ ਮੇਂ ਲੇਕਰ ਬੈਠੇ ਹੈ ਲੋਕੋਂ ਕੇ ਲੀਏ ਯੇ ਬਹੁਤ ਹੀ ਬੁਰੀ ਬਾਤ ਹੈ
और आप लोगों का वीडियो को देखकर क्या मत है हमें कमेंट करके ज़रूर बताएं, और अगर वीडियो पर नए हैं तो चैनल को सब्सक्राइब करें, वीडियो को लाइक करें और ज़्यादा से ज़्यादा शेयर करें ताकि ज़्यादा से ज़्यादा साथियों तक वीडियो पहुंच सके। हम आपके लिए जल्दी ही लेकर आते हैं कोई सी और नई वीडियो। तब तक के लिए आप सभी साथियों को जय गुरुदेव, तन गुरुदेव, जय भीम, जय भारत।